ਤੁਸੀਂ ਜਾਣ ਕੇ ਇਹੋ ਜਿਹੇ ਕੰਮ ਕਰਦੇ ਹੋ ਲਾਈਮ ਲਾਈਟ ਆਉਣ ਵਾਸਤੇ ਜਾਂ ਲੋਕੀ ਤੁਹਾਨੂੰ ਜਾਣ ਕੇ ਲਾਹਣਤਾ ਪਾਉਣ? ਤੁਸੀਂ ਇਸ ਵਾਸਤੇ ਕਰਦੇ ਹੋ? ਸ਼ੌਂਕ ਤਾਂ ਨੀ ਚੜ ਗਿਆ ਵੀ ਹਾਂ ਲਾਹਣਤਾ ਤੇ ਲਾਹਣਤਾ ਪਈ ਜਾਣ? ਜਗਤਾਰ ਸਿੰਘ ਹਮਾਰਾ ਅੱਤਵਾਦੀ ਦਾ ਪਿਓ, ਪਿਤਾ ਜੀ ਉੱਥੇ ਕਿਉਂ ਬੈਠਾ ਹੋਇਆ? ਉਹਨੂੰ ਸਟੇਜ ਤੇ ਬੁਲਾ ਰਹੇ ਆ, ਰਾਜਨੀਤਿਕ ਪਾਰਟੀਆਂ ਨੂੰ ਕਹਿੰਦੇ ਥੱਲੇ ਬੈਠੋ, ਇਹ ਕਿਸਾਨ ਆਗੂ ਕਹਿ ਰਹੇ ਨੇ, ਇਹ ਕੀ ਮਤਲਬ ਹੋਇਆ? ਅੱਤਵਾਦੀਆਂ ਨੂੰ ਪ੍ਰਮੋਟ ਕਰੀ ਜਾ ਰਿਹਾ, ਅੰਦੋਲਨ ਨੂੰ ਅੱਤਵਾਦੀ ਪ੍ਰਮੋਟ ਕਰਿਆ ਜਾ ਰਿਹਾ ਉੱਥੇ? ਸਿਮਰਜੀਤ ਸਿੰਘ ਮਾਨ ਦਾ ਕੀ ਮਤਲਬ ਉੱਥੇ ਬੰਦੇ ਨੂੰ ਬੈਠਣ ਦਾ? ਜੇ ਅੱਜ ਵੀ ਬਿੱਲ ਰੱਦ ਕਰਾਉਣੇ ਆ, ਜੇ ਕਿਸਾਨ ਅੱਗੇ ਆਵੇ ਤਾਂ ਬਿੱਲ ਰੱਦ ਹੋਣਗੇ, ਨਹੀਂ ਨੀ ਪ੍ਰਧਾਨ ਮੰਤਰੀ ਤੁਸੀਂ ਕੁਛ ਵੀ ਬਿਗਾੜ ਸਕਦੇ? ਹੁਣ ਇਹ ਕਹਿ ਰਹੇ ਆ ਵੀ ਉੱਥੇ ਕਿਸਾਨ ਵੀ ਨੀ ਬੈਠੇ? ਨਹੀਂ, ਨਿਰੋਲ ਕਿਸਾਨ ਹੈ, ਨਿਰੋਲ ਕਿਸਾਨ ਮਹਿਕਮਾ ਚਾਹੀਦਾ, ਕਿਸਾਨ ਵੀ ਨੀ ਬੈਠੇ? ਤੁਹਾਡੇ ਭਰਾ ਨੂੰ ਇਹ ਕਿਉਂ ਨੀ ਦੇਖਿਆ ਵੀ ਉੱਥੇ 700 ਉਹਦੇ ਪੰਜਾਬੀ ਜਿੰਨੇ ਉਹਨੂੰ ਕਰੋੜਾਂ ਕਮਾ ਕੇ ਦਿੱਤੇ ਆ, ਜਿਹੜੀ ਪੱਗ ਬੰਨ ਕੇ ਉਹਨੇ ਕਰੋੜਾਂ ਕਮਾਏ ਨੇ, ਉਹੀ ਪੱਗਾਂ ਵਾਲੇ ਉੱਥੇ ਜਾਂ ਹੋਰ ਵੀ ਪੰਜਾਬੀ ਉੱਥੇ ਕਿੰਨੇ ਸ਼ਹੀਦ ਹੋ ਗਏ, ਤੁਹਾਡੇ ਭਰਾ ਨੂੰ ਇਹ ਗੱਲ ਕਿਉਂ ਨੀ ਦੇਖੀ? ਆਪਣੇ ਭਰਾ ਨੂੰ ਇਹ ਸਵਾਲ ਹਰ ਪੰਜ ਉਂਗਲਾਂ ਬਰਾਬਰ ਹੁੰਦੀਆਂ ਨੇ, ਕੋਈ ਕਿਸੇ ਨੂੰ ਕਿਸ ਤਰ੍ਹਾਂ ਲੱਗਦਾ, ਕੋਈ ਕਿਸ ਤਰ੍ਹਾਂ ਕਿਸ ਤਰ੍ਹਾਂ ਲੱਗਦਾ ਵਾ? ਜਦੋਂ ਸਿੰਘ ਚਿੰਗ ਪਿਕਚਰ ਬਣਾਈ ਸੀ ਉਦੋਂ ਪੰਜਾਬੀਆਂ ਨੇ ਕਿੰਨੇ ਚੜਾਇਆ ਸੀ, ਹੁਣ ਪੰਜਾਬੀ ਥੱਲੇ ਸੁੱਟਣ ਲੱਗੇ ਹੋਏ ਨੇ। ਦੋ ਵਾਰੀ ਕਹਿ ਤਾ ਸਿੰਘ ਇਸ ਕਿੰਗ ਚ ਜਿੱਦਾਂ ਦੇ ਸਰਦਾਰ ਦਿਖਾਏ ਗਏ ਸੀ ਕਿ ਸਰਦਾਰ ਓਦਾਂ ਦੇ ਹੁੰਦੇ ਨੇ, ਜੋ ਉਹਨਾਂ ਦਾ ਫੇਸ ਦਿਖਾਇਆ ਗਿਆ ਸੀ ਓਦਾਂ ਦੇ ਹੁੰਦੇ ਨੇ, ਜੋ ਮਖੌਲ ਸਿੰਘਾਂ ਦਾ ਬਣਾਇਆ ਗਿਆ ਸੀ ਸਿੰਘ ਇਸ ਕਿੰਗ ਤੇ? ਨਹੀਂ ਨਹੀਂ ਨਹੀਂ, ਉਹ ਇੱਕ ਫਿਲਮ ਚ ਬਣਾਈ ਗਈ ਆ, ਤੇ ਫਿਲਮ ਚ ਸਰਦਾਰਾਂ ਨੂੰ ਗਲਤ ਦਿਖਾ ਦੋ, ਸਰਦਾਰਾਂ ਨੂੰ ਫਨੀ ਦਿਖਾ ਦੋ, ਬੱਲੇ ਬੱਲੇ ਕਰਦੇ ਸੀ, ਉਹਦਾ ਬੱਲੇ ਬੱਲੇ ਕਰ ਰਹੇ ਸੀ, ਹੁਣ ਤੁਸੀਂ ਵਿਰੋਧ ਕਰਦੇ ਪਏ ਹੋ ਸਿੰਘ ਕਿੰਗ ਦਾ ਪਿਕਚਰ ਦਾ, ਉਹਦਾ ਬਾਤ ਪੰਜਾਬੀਆਂ ਨੇ ਚਾੜ ਦੋ ਸਿਰ ਤੇ ਅਕਸ਼ੇ ਕੁਮਾਰ ਮੇਰੇ ਭਰਾ ਨੂੰ। ਸਿੰਘ ਸ਼ਹੀਦ ਹੋਏ, ਸਿੰਘਾਂ ਨੇ ਜੋ ਦੇਸ਼ ਆਜ਼ਾਦ ਕਰਾਇਆ ਕੀ ਉਹ ਪੋਰਟਰੇ ਕੀਤਾ ਗਿਆ? ਪੋਰਟਰੇ ਕੀ ਕੀਤਾ ਜਾਂਦਾ ਵੀ ਸਿੰਘ ਕਿਹੋ ਜਿਹੇ ਹੁੰਦੇ ਨੇ? ਜਦੋਂ ਭਾਜੀ ਮੈਂ ਤੁਹਾਡੀ ਗੱਲ ਹੀ ਘੱਟ ਰਿਹਾ ਵਾਂ, ਜਦੋਂ ਸਿੰਘ ਕਿੰਗ ਪਿਕਚਰ ਲੱਗੀ ਸੀ ਉਦੋਂ ਸਾਡੇ ਪੰਜਾਬੀਆਂ ਦਾ ਚਾੜਦਾ ਸਿਰ ਤੇ ਤਾਜ ਬਣਾਤਾ ਮੇਰੇ ਭਰਾ ਨੂੰ ਅਕਸ਼ੇ ਕੁਮਾਰ ਜੀ ਨੂੰ, ਅੱਜ ਆਪਾਂ ਵਿਰੋਧ ਕਰਨ ਲੱਗ ਗਏ। ਚਲੋ ਇਹ ਗੱਲ ਦੱਸੋ ਵੀ ਤੁਹਾਡੇ ਭਰਾ ਨੇ ਕਿਸਾਨ ਅੰਦੋਲਨ ਨੂੰ ਪ੍ਰੋਪਗੈਂਡਾ ਕਿਹਾ ਸੀਗਾ? ਜਾਣਦੇ ਵੀ ਨੇ ਤੁਸੀਂ ਕਿੱਦਾਂ ਭਰਾ ਬਣਾ ਲਿਆ? ਅਕਸ਼ੇ ਕੁਮਾਰ ਦੀ ਫਿਲਮ ਆਉਂਦੀ ਹੈ ਜਿਸ ਨੂੰ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ, ਸੂਰਿਆਵੰਸ਼ੀ ਇਸ ਫਿਲਮ ਦਾ ਨਾਮ ਹੈ, ਅਤੇ ਗੁਰਸਿਮਰਨ ਸਿੰਘ ਮੰਡ ਦਾ ਉਹਦੇ ਤੇ ਇੱਕ ਫੇਸਬੁੱਕ ਸਟੇਟਸ ਜੋ ਹੈ ਮਿਲਦਾ ਹੈ, ਖੂਬ ਉਹ ਵਾਇਰਲ ਹੋ ਰਿਹਾ, ਅਤੇ ਕਿਹਾ ਜਾਂਦਾ ਹੈ ਮੇਰੇ ਭਰਾ ਅਕਸ਼ੇ ਕੁਮਾਰ ਦਾ ਸਾਥ ਦਿਓ। ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਗੱਲ ਇਹ ਆਉਂਦੀ ਹੈ ਕਿਸਾਨ ਅੰਦੋਲਨ ਦੀ ਗੱਲ ਕਰੀਏ ਤਾਂ ਕਿਸਾਨਾਂ ਨੇ ਤਾਂ ਇਸ ਕਰਕੇ ਵਿਰੋਧ ਕੀਤਾ ਸੀ ਵੀ ਅਕਸ਼ੇ ਕੁਮਾਰ ਜ਼ਰੂਰ ਆਪਣੇ ਆਪ ਨੂੰ ਪੰਜਾਬੀ ਕਹਿੰਦਾ ਪਰ ਸਾਥ ਕਿਸਾਨਾਂ ਦਾ ਨਹੀਂ ਦਿੱਤਾ। ਹੁਣ ਗੁਰਸਿਮਰਨ ਮੰਡ ਨਾਲ ਗੱਲਬਾਤ ਕਰਦੇ ਹਾਂ। ਗੁਰਸਿਮਰਨ ਮੰਡ ਜੀ, ਭਰਾ ਕਦੋਂ ਬਣ ਗਏ ਤੁਹਾਡੇ ਅਕਸ਼ੇ ਕੁਮਾਰ? ਭਾਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਗੱਲ ਇਹ ਆ, ਹਰ ਪੰਜਾਬੀ ਆਪਣਾ ਭਰਾ ਵਾ ਜਿਹੜਾ ਦੇਸ਼ ਹਿੱਤ ਨੂੰ ਪਿਆਰ ਕਰਦਾ ਨਾ ਜੀ, ਚਾਹੇ ਉਹ ਸਾਡੇ ਮੀਡੀਆ ਵਾਲੇ ਨੇ, ਚਾਹੇ ਉਹ ਲੋਕਤੰਤਰ ਰਾਜਨੀਤਿਕ ਨੇ ਲੋਕ ਨੇ, ਚਾਹੇ ਸੈਲੀਬ੍ਰਿਟੀ ਨੇ, ਸਾਡੇ ਉਹ ਸਾਰੇ ਭਰਾ ਨੇ, ਸਤਿਕਾਰਯੋਗ ਭਰਾ ਨੇ। ਕਿਉਂਕਿ ਅਕਸ਼ੇ ਕੁਮਾਰ ਜੀ ਉਹ ਪੰਜਾਬ ਦੇ ਜੰਮਪਲ ਨੇ, ਪਹਿਲਾਂ ਉਹਨਾਂ ਨੇ ਸਿੰਘ ਕਿੰਗ ਪਿਕਚਰ ਬਣਾਈ, ਆਪਣੇ ਪੰਜਾਬੀਆਂ ਨੇ ਕਿੰਨਾ ਉੱਚਾ ਚੁੱਕਿਆ ਉਹਨਾਂ ਨੂੰ, ਹੁਣ ਥੱਲੇ ਕੋਈ ਸੁੱਟ ਰਹੇ, ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਪੰਜਾਬੀਆਂ ਦੀ। ਇੱਕ ਮਿੰਟ, ਜਿਹੜਾ ਤੁਸੀਂ ਭਾਜੀ ਕਿਹਾ ਕਿਸਾਨ ਅੰਦੋਲਨ ਦੀ ਸਪੋਰਟ ਨਹੀਂ ਕੀਤੀ, ਉਹ ਅਗਲੇ ਦਾ ਜਾਤੀ ਮੁੱਦਾ ਵਾ, ਕਰਨੀ ਨਾ ਕਰਨੀ ਇਹ ਅਗਲੇ ਦੀ ਮਰਜ਼ੀ ਆ, ਆਪਾਂ ਥੋਪ ਨਹੀਂ ਨਾ ਸਕਦੇ ਕਿਸੇ ਦੇ। ਮਾਨ ਸਾਹਿਬ ਤੁਸੀਂ ਕਹਿ ਰਹੇ ਹੋ ਆਪਾਂ ਥੋਪ ਨਹੀਂ ਸਕਦੇ, ਪਰ ਗੱਲ ਇਹ ਆਉਂਦੀ ਹੈ ਉੱਥੇ ਇੰਨੇ ਕਿਸਾਨਾਂ ਦੀ ਡੈਥ ਹੋ ਜਾਂਦੀ ਹੈ, ਸਾਲ ਪੂਰਾ ਹੋਣ ਲੱਗਾ ਅੱਜ ਕਿਸਾਨ ਅੰਦੋਲਨ ਨੂੰ, ਤੇ ਇੱਕ ਵੀ ਸ਼ਬਦ ਨਹੀਂ ਆਉਂਦਾ, ਕਰੋੜਾਂ ਰੁਪਏ ਕਮਾਏ ਜਾਂਦੇ ਆ, ਕਿਹਾ ਜਾਂਦਾ ਮੈਂ ਜੋ ਹੈ ਗੁਰਬਾਣੀ ਨੂੰ ਫੋਲੋ ਕਰਦਾ, ਇਸ ਨਾਂ ਤੇ ਕਰੋੜਾਂ ਰੁਪਏ ਕਮਾ ਲਿੱਤੇ ਜਾਂਦੇ ਆ, ਪਰ ਇੱਕ ਵੀ ਸ਼ਬਦ ਨਹੀਂ ਬੋਲਦੇ। ਬਟ ਉਹਦੇ ਖਿਲਾਫ, ਗੱਲ ਮੇਰੀ ਪੂਰੀ ਹੋਣ ਦਿਓ, ਪਰ ਉਹਦੇ ਖਿਲਾਫ ਜ਼ਰੂਰ ਕਹਿ ਦਿੰਦੇ ਆ ਵੀ ਇੱਕ ਪ੍ਰੋਪਗੈਂਡਾ ਹੈ, ਇਹ ਸਰਕਾਰ ਨੂੰ ਬਦਨਾਮ ਕੀਤਾ ਜਾ ਰਿਹਾ,
ਸਰਕਾਰ ਦੇ ਸਿੱਧਾ ਕਹਿ ਦਿੰਦੇ ਵੀ ਸਰਕਾਰ ਬਹੁਤ ਵਧੀਆ ਚੱਲ ਰਹੀ ਹੈ, ਸਰਕਾਰ ਨੂੰ ਬਦਨਾਮ ਕਰਨ ਵਾਸਤੇ ਜਿਹੜੇ ਉੱਥੇ ਕਿਸਾਨ ਬੈਠੇ ਹੋਏ ਨੇ, ਗੱਲ ਇਹ ਆਉਂਦੀਆਂ ਜਿਹੜੀਆਂ ਉੱਥੇ ਲੋਕ 700 ਸ਼ਹੀਦ ਹੋ ਗਏ, ਉਹਨਾਂ ਬਾਰੇ ਤਾਂ ਮੂੰਹ ਚੋਂ ਇੱਕ ਵੀ ਜ਼ਬਾਨ ਕਹਿ ਸਕਦੇ ਮੂੰਹ ਚੋਂ ਇੱਕ ਵੀ ਸ਼ਬਦ ਨਹੀਂ ਨਿਕਲਦਾ, ਤੇ ਇੱਕੋ ਦਮ ਕਹਿ ਦਿੱਤਾ ਜਾਂਦਾ ਵੀ ਉਹ ਪ੍ਰੋਪਗੰਡਾ ਹੋ ਰਿਹਾ, ਸਾਰਾ ਕਿਸਾਨ ਅੰਦੋਲਨ ਨੂੰ ਸਿੱਧਾ ਹੀ ਪ੍ਰੋਪਗੰਡਾ ਕਹਿ ਦਿੱਤਾ ਜਾਂਦਾ, ਤੇ ਤੁਸੀਂ ਉਹ ਕਹਿ ਰਹੇ ਹੋ ਤੁਹਾਡਾ ਭਰਾ ਵੈ ਮੇਰਾ ਹੈਗਾ ਭਰਾ, ਸਾਰੇ ਮੇਰੇ ਭਰਾ ਨੇ ਜਿਹੜੇ ਦੇਸ਼ ਹਿੱਤ ਲਈ ਕੰਮ ਕਰਦੇ ਨੇ, ਦੇਸ਼ ਮਤਲਬ ਕਿਸਾਨ ਦੇਸ਼ ਹਿੱਤ ਵਿੱਚ, ਕਿਸਾਨ ਹਿੱਤ ਲਈ ਨਹੀਂ, ਨਹੀਂ ਨਹੀਂ ਕਿਸਾਨ ਵੀ ਸਾਡੇ ਭਰਾ ਨੇ ਜਿਹੜੇ ਅਸਲੀ ਕਿਸਾਨ ਕਿਸਾਨ ਨੇ ਜਿਹੜੇ ਕੱਸੀ ਲੈ ਕੇ ਉੱਥੇ ਆਪਣਾ ਹਲ ਹਲ ਵਾਹੁੰਦੇ ਆ, ਹਲ ਵਾਹੁੰਦੇ ਆ ਤੇ ਆਪਣਾ ਉਹ ਸਾਰੇ ਆਪਣੇ ਸਤਿਕਾਰਯੋਗ ਨੇ। ਮਤਲਬ ਤੁਸੀਂ ਕਹਿ ਰਹੇ ਹੋ ਜਿਹੜੇ ਅੰਦੋਲਨ ਤੇ ਬੈਠੇ ਉਹ ਕਿਹੜੇ ਕਿਸਾਨ ਨੇ ਫਿਰ? ਨਹੀਂ ਨਹੀਂ ਅੰਦੋਲਨ ਚ ਜਿਹੜੇ ਜੂਨੀਅਰ ਜਿਹੜੇ ਕਿਸਾਨ ਆਗੂ ਨੇ ਨਾ, ਉਹ ਸਾਡੇ ਭੈਣਾਂ ਭਰਾਵਾਂ ਨੂੰ ਮਾਤਾ ਬਜ਼ੁਰਗਾਂ ਨੂੰ ਭੜਕਾਉਂਦੇ ਰਹਿੰਦੇ ਨੇ, ਜਿਵੇਂ ਦੀਪ ਸਿੱਧੂ ਨੇ ਉੱਥੇ ਜਾ ਕੇ 26 ਜਨਵਰੀ ਨੂੰ ਕੰਮ ਕੀਤਾ, ਨੁਕਸਾਨ ਕੀਤਾ ਲਾਲ ਕਿਲ੍ਹੇ ਜਾ ਕੇ, ਉਹ ਕੰਮ ਨਹੀਂ ਹੋਣਾ ਚਾਹੀਦਾ ਸੀ ਮੇਰੇ ਹਿਸਾਬ ਨਾਲ, ਮੈਂ ਉਹ ਕਹਿਣਾ ਚਾਹੁੰਦਾ ਵਾਂ। ਹੁਣ ਜਿਵੇਂ ਫਿਰ ਮੈਨੂੰ ਉਹੀ ਗੱਲ ਕਹਿਣੀ ਪਊਗੀ, ਦੁਬਾਰਾ ਦਿਖਾਉਣੀ ਪਊਗੀ, ਹੁਣ ਇੱਕ ਲਖਵੀਰ ਸਿੰਘ ਵਿਚਾਰਾ ਉਹ ਅੰਸੂ ਜੀ ਜਾਤੀ ਨਾਲ ਸੰਬੰਧਿਤ ਸੀਗਾ, ਉਹਦੀ ਅੱਜ ਤੱਕ ਉਹ ਜਿਹੜੀ ਬੇਅਦਬੀ ਕਰਦਾ ਸੀ ਗੁਰੂ ਸਾਹਿਬ ਦੀ ਆਪਣੇ ਪੋਥੀ ਜੀ ਦੀ, ਉਹਦੀ ਉਹ ਫੋਟੋ ਨਹੀਂ ਆਈ ਅੱਜ ਤੱਕ, ਉਹ ਵੀ ਆਪਾਂ ਵੀਡੀਓ ਨਹੀਂ ਆਈ ਅੱਜ ਤੱਕ। ਮਤਲਬ ਗੱਲ ਹੈ ਬੰਦਾ ਪਹਿਲਾਂ ਵੀਡੀਓ ਬਣਾ ਲੈ, ਨਿਹੰਗ ਸਿੰਘ ਕਹਿੰਦੇ ਵੀ ਕਿਤੇ ਕੁਝ ਹੋਰ ਲੱਗਿਆ ਹੈ, ਪਹਿਲਾਂ ਅਸੀਂ ਵੀਡੀਓ ਬਣਾ ਲਈਏ ਫਿਰ ਅਸੀਂ ਕਰੀਏ, ਮਤਲਬ ਬੇਇੱਜ਼ਤੀ ਹੋਣ ਦੇ ਪਹਿਲਾਂ ਬੇਇੱਜ਼ਤੀ ਹੋ ਜਾਂਦੀ, ਉਸ ਤੋਂ ਬਾਅਦ ਵੀਡੀਓ ਬਣਾਉਂਦੇ ਫਿਰ ਕੁਝ ਕਰਦੇ ਅਸੀਂ। ਬਾਬਾ ਰਣਜੀਤ ਸਿੰਘ ਟੱਟਰੀਵਾਲੇ ਦੇ ਹਰ ਗੱਲ ਜੋ ਕਹਿ ਰਿਹਾ ਮੈਂ ਉਹ ਹਰ ਗੱਲ ਦੀ ਸਪੋਰਟ ਕਰਦਾ ਨਾ, ਬਾਬਾ ਰਣਜੀਤ ਸਿੰਘ ਟੱਟਰੀਵਾਲਾ ਬੜੀ ਤਰਕ ਨਾਲ ਗੱਲ ਕਰਦੇ ਆ ਉਹ, ਹਾਂ ਇਸ ਕਰਕੇ ਤੁਸੀਂ ਜੀ ਭਰਾ ਨੇ, ਮੈਂ ਤੁਹਾਡੇ ਚੈਨਲ ਰਾਹੀਂ ਕਹੂੰਗਾ ਡੇਲੀ ਪੋਸਟ ਰਾਹੀਂ ਵੀ ਸਾਰੇ ਫਿਲਮ ਦੇਖੋ, ਕੋਈ ਵਿਰੋਧ ਨਾ ਕਰੋ ਉਹਦਾ, ਕਿਸਾਨ ਵੀ ਸਾਡੇ ਭਰਾ ਨੇ, ਤੁਹਾਡੀਆਂ ਤੁਸੀਂ ਕਹਿ ਰਹੇ ਹੋ ਵੀ ਕਿਸਾਨ ਗਲਤੀਆਂ ਵੀ ਕਰ ਰਹੇ ਨੇ, ਨਹੀਂ ਕਿਸਾਨ ਨੀ ਗਲਤੀ ਕਰ ਰਹੇ, ਕਿਸਾਨਾਂ ਦੇ ਭੇਸ ਵਿੱਚ ਜਿਹੜੇ ਲੋਕ ਸ਼ਰਾਰਤਬਾਜ਼ੀ ਕਰਦੇ ਨੇ, ਮੈਂ ਤੁਹਾਨੂੰ ਬਾਰ ਬਾਰ ਇਹ ਕਹਿ ਰਿਹਾ ਕਿਸਾਨ ਸਾਡੇ ਭਰਾ ਨੇ, ਤੇ ਜਿਹੜੇ ਕਿਸਾਨਾਂ ਦੇ ਭੇਸ ਵਿੱਚ ਸ਼ਰਾਰਤੀ ਬੰਦੇ ਬੈਠੇ ਆ, ਅੱਜ ਵੀ ਦਿੱਲੀ ਵਿੱਚ ਬੈਠੇ ਆ, ਲਾਲ ਝੰਡੇ ਵਾਲੇ ਬੈਠੇ ਆ, ਜੋਗਿੰਦਰ ਯਾਦਵ ਬੈਠਾ ਵਾ, ਹੋਰ ਪਤਾ ਨੀ ਕਿੰਨੇ ਬੰਦੇ ਉੱਥੇ ਬੈਠੇ ਹੋਏ ਨੇ। ਇੱਕ ਪਾਸੇ ਦੀਪ ਸਿੱਧੂ ਮੋਰਚੇ ਨੂੰ ਵੀ ਗਲਤ, ਦੀਪ ਸਿੱਧੂ ਨੂੰ ਵੀ ਗਲਤ ਕਹਿਤਾ, ਜੋਗਿੰਦਰ ਯਾਦਵ ਨੂੰ ਵੀ ਗਲਤ ਕਹਿਤਾ, ਮਤਲਬ ਸਹੀ ਕਿਉਂ ਹੋਣਾ ਫਿਰ? ਤੁਸੀਂ ਨੇਤਾ ਨੂੰ ਸਿੱਧਾ ਟਾਰਗੇਟ ਕਰ ਰਹੇ ਹੋ, ਉਹ ਜੋਗਿੰਦਰ ਯਾਦਵ ਕੋਈ ਨੇਤਾ ਹੀ ਨੀ, ਕੇਜਰੀਵਾਲ ਨੂੰ ਕੱਢ ਕੇ ਬਾਹਰ ਮਾਰਿਆ, ਜੇ ਗੱਲ ਤੁਸੀਂ ਤਾਂ ਹੀ ਕੇਜਰੀਵਾਲ ਨੂੰ ਬਾਹਰ ਕੱਢਿਆ ਉਹਨੂੰ। ਹੁਣ ਗੱਲ ਨਹੀਂ, ਮੈਨੂੰ ਇਹ ਗੱਲ ਦੱਸੋ, ਮੈਂ ਪਹਿਲਾਂ ਵੀ ਉਸ ਪੁਆਇੰਟ ਤੇ ਦੁਬਾਰਾ ਆ ਰਿਹਾ, ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਭਰਾ ਨੇ, ਪਰ ਗੱਲ ਹੈ ਵਾ ਤੁਹਾਡੇ ਭਰਾ ਨੂੰ ਇਹ ਕਿਉਂ ਨੀ ਦੇਖਿਆ ਵੀ ਉੱਥੇ 700 ਉਹਦੇ ਪੰਜਾਬੀ ਜਿੰਨੇ ਉਹਨੂੰ ਕਰੋੜਾਂ ਕਮਾ ਕੇ ਦਿੱਤੇ ਆ, ਜਿਹੜੀ ਪੱਗ ਬੰਨ ਕੇ ਉਹਨੇ ਕਰੋੜਾਂ ਕਮਾਏ ਨੇ, ਉਹੀ ਪੱਗਾਂ ਵਾਲੇ ਉੱਥੇ ਜਾਂ ਹੋਰ ਵੀ ਪੰਜਾਬੀ ਉੱਥੇ ਕਿੰਨੇ ਸ਼ਹੀਦ ਹੋ ਗਏ, ਤੁਹਾਡੇ ਭਰਾ ਨੂੰ ਇਹ ਗੱਲ ਕਿਉਂ ਨੀ ਦੇਖੀ? ਆਪਣੇ ਭਰਾ ਨੂੰ ਇਹ ਸਵਾਲ ਹਰ ਪੰਜ ਉਂਗਲਾਂ ਬਰਾਬਰ ਹੁੰਦੀਆਂ ਨੇ, ਕੋਈ ਕਿਸੇ ਨੂੰ ਕਿਸ ਤਰ੍ਹਾਂ ਲੱਗਦਾ, ਕੋਈ ਕਿਸ ਤਰ੍ਹਾਂ ਕਿਸ ਤਰ੍ਹਾਂ ਲੱਗਦਾ ਵਾ। ਜਦੋਂ ਸਿੰਘ ਕਿੰਗ ਪਿਕਚਰ ਬਣਾਈ ਉਦੋਂ ਲੋਕ ਪੰਜਾਬੀਆਂ ਨੇ ਕਿੰਨਾ ਚੜਾਇਆ ਸੀ, ਹੁਣ ਪੰਜਾਬੀ ਥੱਲੇ ਸੁੱਟਣ ਲੱਗੇ ਹੋਏ ਨੇ, ਇਹ ਨਹੀਂ ਗੱਲ ਹੁੰਦੀ ਹੁੰਦੀ। ਗੁਰਸਿਮਰਨ ਸਿੰਘ ਮੰਡ, ਤੁਸੀਂ ਸਰਦਾਰ ਹੋ, ਤੁਹਾਨੂੰ ਪਤਾ ਤੁਸੀਂ ਆਪਣੇ ਆਪ ਨੂੰ ਸਿੱਖ ਕਹਿੰਦੇ ਹੋ, ਗੁਰੂ ਦਾ ਸਿੱਖ ਕਹਿੰਦੇ ਹੋ, ਮੈਂ ਇਨਸਾਨ ਆ ਪਹਿਲਾਂ, ਮੈਂ ਇਨਸਾਨ ਆ ਪਹਿਲਾਂ। ਅੱਛਾ ਤੁਸੀਂ ਇਨਸਾਨ ਹੋ, ਸਿੰਘ ਇਸ ਕਿੰਗ, ਤੁਸੀਂ ਦੋ ਵਾਰੀ ਕਹਿਤਾ ਸਿੰਘ ਇਸ ਕਿੰਗ ਚ ਜਿੱਦਾਂ ਦੇ ਸਰਦਾਰ ਦਿਖਾਏ ਗਏ ਸੀ ਕਿ ਸਰਦਾਰ ਓਦਾਂ ਦੇ ਹੁੰਦੇ ਨੇ, ਜੋ ਉਹਨਾਂ ਦਾ ਫੇਸ ਦਿਖਾਇਆ ਗਿਆ ਸੀ ਓਦਾਂ ਦੇ ਹੁੰਦੇ ਨੇ, ਜੋ ਮਖੌਲ ਸਿੰਘਾਂ ਦਾ ਬਣਾਇਆ ਗਿਆ ਸੀ ਸਿੰਘ ਇਸ ਕਿੰਗ ਤੇ, ਓਦਾਂ ਦੇ ਸਰਦਾਰ ਹੁੰਦੇ ਆ। ਮੇਰੀ ਗੱਲ ਸੁਣੋ, ਜੋ ਸਰਦਾਰਾਂ ਦੇ ਹੱਥ ਚ ਉਹਨਾਂ ਨੇ ਅਗਰੈਸਿਵ ਬਣਾਓ, ਤੁਸੀਂ ਅਗਰੈਸਿਵ ਬਣਾਓ, ਮੇਰੇ ਵੀਰੋ ਪੱਤਰਕਾਰ ਭਰਾਵੋ, ਕਿ ਉਹਨਾਂ ਦੇ ਸਰਦਾਰ ਹੁੰਦੇ ਆ? ਨਹੀਂ ਨਹੀਂ ਨਹੀਂ, ਉਹ ਇੱਕ ਫਿਲਮ ਸੀ ਬਣਾਈ ਗਈ ਆ, ਤੇ ਫਿਲਮ ਚ ਸਰਦਾਰਾਂ ਨੂੰ ਗਲਤ ਦਿਖਾ ਦਿਓ, ਸਰਦਾਰਾਂ ਨੂੰ ਫਨੀ ਦਿਖਾ ਦਿਓ, ਬੱਲੇ ਬੱਲੇ ਕਰਦੇ ਸੀ, ਉਹਦਾ ਬੱਲੇ ਬੱਲੇ ਕਰ ਰਹੇ ਸੀ, ਹੁਣ ਤੁਸੀਂ ਵਿਰੋਧ ਕਰਦੇ ਪਏ ਹੋ ਸਿੰਘ ਕਿੰਗ ਦਾ ਪਿਕਚਰ ਦਾ, ਉਦੋਂ ਦਾ ਬਸ ਪੰਜਾਬੀਆਂ ਨੇ ਚਾੜ ਦੋ ਸਿਰ ਤੇ ਅਕਸ਼ੇ ਕੁਮਾਰ ਮੇਰੇ ਭਰਾ ਨੂੰ, ਹੁਣ ਆਪਾਂ ਵਿਰੋਧ ਕਰਨ ਲੱਗੇ ਹੋਏ ਆ। ਨਹੀਂ ਤੁਸੀਂ ਆਪਣੇ ਆਪ ਨੂੰ ਸਿੰਘ ਕਹਿੰਦੇ ਹੋ, ਵੀ ਕੀ ਸਿੰਘ ਇਸ ਕਿੰਗ ਚ ਅਸਲੀ ਸਿੰਘ ਪੋਰਟਰੇ ਕੀਤੇ ਗਏ, ਸਿੰਘ ਸ਼ਹੀਦ ਹੋਏ, ਸਿੰਘਾਂ ਨੇ ਜੋ ਦੇਸ਼ ਆਜ਼ਾਦ ਕਰਾਇਆ ਕੀ ਉਹ ਪੋਰਟਰੇ ਕੀਤਾ ਗਿਆ, ਪੋਰਟਰੇ ਕੀ ਕੀਤਾ ਜਾਂਦਾ, ਸਿੰਘ ਕਿਹੋ ਜਿਹੇ ਹੁੰਦੇ ਨੇ? ਜਦੋਂ ਭਾਜੀ ਮੈਂ ਤੁਹਾਡੀ ਗੱਲ ਹੀ ਕੱਟ ਰਿਹਾ ਵਾਂ, ਜਦੋਂ ਸਿੰਘ ਕਿੰਗ ਪਿਕਚਰ ਲੱਗੀ ਸੀ ਉਦੋਂ ਸਾਡੇ ਪੰਜਾਬੀਆਂ ਦਾ ਚਾੜਦਾ ਸਿਰ ਤੇ ਤਾਜ ਬਣਾਤਾ ਮੇਰੇ ਭਰਾ ਨੂੰ ਅਕਸ਼ੇ ਕੁਮਾਰ ਜੀ ਨੂੰ, ਅੱਜ ਆਪਾਂ ਵਿਰੋਧ ਕਰਨ ਲੱਗ ਗਏ, ਪਹਿਲੇ ਹੀ ਦਿਨ ਵਿਰੋਧ ਕਰਨਾ ਚਾਹੀਦਾ ਇਸ ਪਿਕਚਰ ਦਾ। ਤੁਹਾਨੂੰ ਯਾਦ ਨਾ ਹੋਵੇਗਾ ਤਾਂ ਵਿਰੋਧ ਉਸ ਵੇਲੇ ਵੀ ਹੋਇਆ ਸੀ, ਤੁਸੀਂ ਯਾਦ ਕਰੋ, ਫਿਲਮ ਨੂੰ ਹਰੀ ਚੰਡੀ ਕੀਤੀ ਸੀ, ਵਿਰੋਧ ਉਸ ਵੇਲੇ ਵੀ ਹੋਇਆ ਸੀ, ਤੁਹਾਨੂੰ ਯਾਦ ਹੋਏਗਾ।
ਉਹਦਾ ਪੁਆਇੰਟ ਇੱਕ ਹੋਇਆ ਨਾ ਮਾਤਰਿਆ, ਜੇ ਜੇ ਹੁੰਦਾ ਚੱਜ ਨਾਲ ਫਿਰ ਥੱਲੇ ਚੱਲਣੀ ਨਹੀਂ ਸੀ, ਹੋਇਆ ਹੀ ਨਹੀਂ ਉਸ ਟਾਈਮ। ਹੁਣ ਸੋਸ਼ਲ ਮੀਡੀਆ ਐਕਟਿਵ ਹੋਣਾ ਹੋਇਆ ਨਾ, ਪਹਿਲਾਂ ਇੰਨਾ ਐਕਟਿਵ ਨਹੀਂ ਸੀ ਸੋਸ਼ਲ ਮੀਡੀਆ। ਚਲੋ ਇਹ ਗੱਲ ਦੱਸੋ ਵੀ ਤੁਹਾਡੇ ਭਰਾ ਨੇ ਇਸ ਕਿਸਾਨ ਅੰਦੋਲਨ ਨੂੰ ਪ੍ਰੋਪਗੈਂਡਾ ਕਿਹਾ ਸੀਗਾ, ਉਹ ਬਾਜੀ ਸੀ ਹਰ ਹਰ ਬਦਨਾਮ ਕਰਨ ਵਾਸਤੇ ਕਿਹਾ ਸੀ, ਤੁਹਾਡੇ ਭਰਾ ਨੇ ਸਹੀ ਗੱਲ ਕੀਤੀ ਸੀ ਕਿ ਗਲਤ ਕੀਤੀ ਸੀ, ਇਹ ਗੱਲ ਦਾ ਜਵਾਬ ਦਿਓ। ਮੇਰੇ ਭਾਈ ਆ, ਪੰਜ ਉਂਗਲਾਂ ਮੈਂ ਬਰਾਬਰ ਹੈਗੀਆਂ ਨੇ, ਮੈਨੂੰ ਦੱਸੋ ਪਰਮਾਤਮਾ ਨੇ ਜਿਹੜੇ ਆਪਣੇ ਦੋ ਜੰਬੇ ਹੁੰਦੇ ਆ ਮਾਂ ਦੇ ਪੇਟ ਚੋਂ, ਉਹ ਅਲੱਗ ਕੋਈ ਗਰੀਬ ਹੁੰਦਾ ਕੋਈ ਅਮੀਰ ਹੋ ਜਾਂਦਾ। ਫਿਰ ਇਸ ਕਰਕੇ ਨਾ ਆਪਾਂ ਇੱਕ ਦੂਜੇ ਨੂੰ ਨਾ ਕਹੋ ਵੀ ਉਹਨੇ ਕਿਉਂ ਨੀ ਕਿਹਾ, ਇਹ ਤਾਂ ਅਗਲੇ ਮੇਰੇ ਭਰਾ ਦੀ ਜੋ ਮਰਜ਼ੀ ਕਹੇ। ਗੁਰਸਿਮਰਤ ਸਿੰਘ ਮੰਡ ਗੱਲ ਹੈ ਵੀ ਕਦੇ ਅਕਸ਼ੇ ਕੁਮਾਰ ਨੂੰ ਮਿਲੇ ਵੀ ਹੈਗੇ ਹੋ ਤੁਸੀਂ ਉਹਨਾਂ ਨੂੰ ਭਰਾ ਨਹੀਂ, ਮਿਲਣ ਦੀ ਗੱਲ ਨਹੀਂ ਹੁੰਦੀ, ਉਹਨਾਂ ਨੂੰ ਜਾਣਦੇ ਵੀ ਨੇ, ਤੁਸੀਂ ਕਿੱਦਾਂ ਭਰਾ ਬਣਾ ਲਿਆ? ਨਹੀਂ ਨਹੀਂ ਨਹੀਂ, ਇਹ ਸਾਡੀ ਇਨਸਾਨੀਅਤ, ਸਾਡੇ ਇਨਸਾਨੀਅਤ ਪਹਿਲਾਂ ਵਾ। ਹੁਣ ਅਮਿਤਾਭ ਬੱਚਨ ਜੀ ਨੇ ਦਿੱਲੀ ਸ਼੍ਰੋਮਣੀ ਕਮੇਟੀ 2 ਕਰੋੜ ਰੁਪਏ ਦਿੱਤਾ, ਉਹਦੇ 'ਚ ਵੀ ਇਹਨੇ ਬਾਬ ਰੌਲਾ ਪਾਇਆ ਪਹਿਲਾਂ ਲੋਕਾਂ ਨੇ, ਜੇ 2 ਕਰੋੜ ਰੁਪਏ ਦੇ ਦਿੱਤਾ ਫਿਰ ਕੀ ਹੋ ਗਿਆ ਕੋਵਿਡ ਕੋਵਿਡ ਦੇ ਵਿੱਚ? ਗੁਰਸਿਮਰਤ ਸਿੰਘ ਮੰਡ ਗੱਲ ਨੂੰ ਘੁਮਾ ਰਹੇ ਹੋ, ਗੱਲ ਦਾ ਨਹੀਂ ਨਹੀਂ ਘੁਮਾ ਨਹੀਂ ਰਿਹਾ, ਸੈਲੀਬ੍ਰਿਟੀ ਦੀ ਗੱਲ ਕਰ ਰਹੇ ਹੋ ਲੈ ਕੇ ਜਾ ਰਹੇ ਹੋ ਤੁਸੀਂ? ਨਹੀਂ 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 ਭਾਜੀ, ਮੈਂ ਸੈਲੀਬ੍ਰਿਟੀ ਦੀ ਗੱਲ ਕਰਦਾ, ਅਮਿਤਾਭ ਬੱਚਨ ਜੀ ਨੇ 2 ਕਰੋੜ ਦਾ, ਉਦੋਂ ਵੀ ਕਿਹਾ ਬਹੁਤ ਕੀਤਾ 2 ਕਰੋੜ ਦਿੱਤਾ, ਲੋਕਾਂ ਦੀ ਜਾਨ ਤਾਂ ਬਚੀ, ਆਕਸੀਜਨ ਮਿਲੀ ਉੱਥੇ ਲੋਕਾਂ ਨੂੰ, ਸਾਰੇ ਜਾਨ ਬਚਾਈ ਦਿੱਲੀ ਸ਼੍ਰੋਮਣੀ ਕਮੇਟੀ ਨੇ। ਜਿਹੜਾ ਕੰਮ ਚੰਗਾ ਕਰਦਾ ਭਾਜੀ ਉਹਨੂੰ ਚੰਗਾ ਕਹਿਣਾ ਚਾਹੀਦਾ, ਹਰ ਗੱਲ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਮਨ ਜੀ ਹੁਣ ਇਹ ਗੱਲ ਆਉਂਦੀ ਹੈ, ਤੁਸੀਂ ਉਹਨਾਂ ਨੂੰ ਭਰਾ ਤਾਂ ਬਣਾ ਲਿਆ, ਤੁਸੀਂ ਜਾਣ ਕੇ ਇਹੋ ਜਿਹੇ ਕੰਮ ਕਰਦੇ? ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਜਾਣ ਕੇ ਇਹੋ ਜਿਹੇ ਕੰਮ ਕਰਦੇ ਹੋ ਲਾਈਮ ਲਾਈਟ ਆਉਣ ਵਾਸਤੇ, ਜਾਂ ਲੋਕੀ ਤੁਹਾਨੂੰ ਜਾਣ ਕੇ ਲਾਣਤਾ ਪਾਉਣ, ਤੁਸੀਂ ਇਸ ਵਾਸਤੇ ਕਰਦੇ ਹੋ? ਭਾਜੀ ਮੈਨੂੰ ਕੁਛ ਨੀ ਪਤਾ, ਜੋ ਕਰਨਾ ਤੁਸੀਂ ਆਪਣੇ ਕਮੈਂਟ ਆਪ ਪੜ੍ਹਦੇ ਹੋ ਕਿ ਨਹੀਂ, ਕਿਸ ਹਿਸਾਬ ਨਾਲ ਤੁਹਾਨੂੰ ਲਾਣਤਾ ਪੈਂਦੀ ਆ ਤੁਹਾਨੂੰ ਪਤਾ ਹੀ ਹੋਏਗਾ। ਇੱਕ ਮਿੰਟ, ਮੈਂ ਇਹਨਾਂ ਤੋਂ ਸਰਟੀਫਿਕੇਟ ਨਹੀਂ ਲੈਣਾ, ਇਹਨਾਂ ਤੋਂ ਜਿਹੜੇ ਕਮੈਂਟ ਮਾਰਦੇ ਪਏ ਆ, ਚਾਹੇ ਮੈਂ ਪੜ੍ਹਾਂ ਚਾਹੇ ਨਾ ਪੜ੍ਹਾਂ, ਮੈਨੂੰ ਇਹਨਾਂ ਦੀ ਕੋਈ ਲੋੜ ਨਹੀਂ ਹੈਗੀ, ਕੋਈ ਜ਼ਰੂਰਤ ਨਹੀਂ। ਮੈਂ ਤੁਹਾਡੇ ਵਾਰ ਵਾਰ ਡੇਲੀ ਰਿਪੋਰਟ ਚੈਨਲ ਤੇ ਕਹਿ ਰਿਹਾ, ਆਪਾਂ ਨਿਮਰਤਾ ਪਸੰਦ ਬੰਦੇ ਆ, ਆਪਾਂ ਜਿਹੜੀ ਹਿੰਸਾ ਨੂੰ ਨਹੀਂ ਅਸੀਂ ਪ੍ਰੈਫਰ ਕਰਦੇ, ਇਹ ਲੋਕ ਹਿੰਸਾ ਨੂੰ ਪ੍ਰੈਫਰ ਕਰਦੇ ਪਏ ਨੇ। ਨਹੀਂ ਮਾਨ ਸਾਹਿਬ, ਗੱਲ ਇਹ ਆਉਂਦੀ ਹੈ ਜਦੋਂ ਸਾਰੇ ਵਿਰੋਧ ਕਰ ਰਹੇ ਆ, ਸਾਰੇ ਵਿਰੋਧ ਕਰ ਰਹੇ ਤੁਸੀਂ ਇੱਕੋ ਦਮ ਕਿਉਂ ਸਟੇਟਸ ਪਾ ਦਿੰਦੇ? ਮਤਲਬ ਤੁਹਾਨੂੰ ਗੱਲ ਆਈ ਹੈ ਨਾ, ਤੁਸੀਂ ਲਾਈਮ ਲਾਈਟ ਜਾਣਾ, ਮੈਨੂੰ ਲੋਕੀ ਗਾਲਾਂ ਕੱਢਣ, ਮੈਨੂੰ ਲੋਕੀ ਕਮੈਂਟ ਇਹੋ ਜਿਹੇ ਕਰਨ, ਮੈਨੂੰ ਲਾਣਤਾ ਮਾਨ, ਤੁਹਾਨੂੰ ਸ਼ੌਂਕ ਤਾਂ ਨੀ ਚੜ ਗਿਆ ਵੀ ਹਾਂ ਲਾਣਤਾ ਤੇ ਲਾਣਤਾ ਪਈ ਜਾਣ? ਜਿਹੜੀ ਪਿਕਚਰ ਦੇਖੀ ਨੀ, ਰੌਲਾ ਸੀ ਪਹਿਲਾਂ ਹੀ ਪਾ ਲਿਆ, ਪਹਿਲਾਂ ਪਿਕਚਰ ਦੇਖ ਲਓ ਜਾ ਕੇ ਯਾਰ। ਮੈਂ ਤਾਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਮੇਰੇ ਭਰਾਵੋ, ਮੈਂ ਸਾਰੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਮੇਰੇ ਦੂਜੇ ਭਰਾ ਵੀ ਵਿਰੋਧ ਕਰਦੇ ਪਏ ਆ, ਲੇਕਿਨ ਪਿਕਚਰ ਦੇਖ ਤਾਂ ਲਓ, ਉੱਥੇ ਰੌਲਾ ਪਾਉਣ ਲਾ ਕੇ ਡੰਡੇ ਲੈ ਖੜ ਕੇ ਜਾ ਕੇ ਕੀ ਮਤਲਬ? ਆਪਾਂ ਕਾਨੂੰਨ ਰੱਦ ਕਰਾਉਣੇ ਆ, ਹੁਣ ਮੈਂ ਤਾਂ ਹੁਣ ਗੱਲ ਨਾ ਜ਼ਿਆਦਾ ਕਹੋ ਵੀਰ ਜੀ, ਹੁਣ ਆਪਾਂ ਕਾਨੂੰਨ ਰੱਦ ਕਰਾਉਣ ਦਾ ਮਤਲਬ ਅਕਸ਼ੇ ਕੁਮਾਰ ਦਾ ਵਿਰੋਧ ਕਰਨਾ, ਆਪਣਾ ਕੰਮ ਆ ਕਾਨੂੰਨ ਰੱਦ ਕਰਾਉਣਾ, ਨਾ ਕਿ ਅਕਸ਼ੇ ਕੁਮਾਰ ਦੀ ਫਿਲਮ ਦਾ ਵਿਰੋਧ ਕਰਨਾ। ਪਰ ਗੱਲ ਇਹ ਵੀ ਆਉਂਦੀ ਹੈ, ਜਿਹੜੇ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਸੀ, ਪੰਜਾਬੀ ਹਮੇਸ਼ਾ ਪੰਜਾਬੀਆਂ ਤੋਂ ਕਮਾਉਂਦੇ ਸੀ, ਇਹਨਾਂ ਕਿਸਾਨਾਂ ਤੋਂ ਹੀ ਕਮਾਉਂਦੇ ਸੀਗੇ, ਅੱਜ ਉਹੀ ਨਾਲ ਨੀ ਖੜ ਰਹੇ, ਉਹੀ ਇਹਨਾਂ ਖਿਲਾਫ਼ ਬੋਲ ਰਹੇ, ਜਦੋਂ ਖਿਲਾਫ਼ ਬੋਲਣਗੇ ਤਾਂ ਉਹ ਵੀ ਕੋਈ ਨਾ ਕੋਈ ਐਕਸ਼ਨ ਤਾਂ ਲੈਣਗੇ। ਕਿਸਾਨੀ ਹੁਣ ਮੇਰੀ ਗੱਲ ਸੁਣੋ, ਮੇਰੇ ਉਹਨਾਂ ਦਾ ਰਹਿ ਨੀ ਹੋ ਰਿਹਾ, ਕਿਸਾਨੀ ਅੰਦੋਲਨ ਕੌਣ ਮੰਡੇ ਬੈਠੇ ਆ? ਜਗਤਾਰ ਸਿੰਘ ਹਮਾਰਾ ਅੱਤਵਾਦੀ ਦਾ ਪਿਓ, ਪਿਤਾ ਜੀ ਉੱਥੇ ਕਿਉਂ ਬੈਠਾ ਹੋਇਆ? ਉਹਨੂੰ ਸਟੇਜ ਤੇ ਬੁਲਾ ਰਹੇ ਆ, ਰਾਜਨੀਤਿਕ ਪਾਰਟੀਆਂ ਨੂੰ ਕਹਿੰਦੇ ਥੱਲੇ ਬੈਠੋ, ਇਹ ਕਿਸਾਨ ਆਗੂ ਕਹਿ ਰਹੇ ਨੇ, ਇਹ ਕੀ ਮਤਲਬ ਹੋਇਆ? ਅੱਤਵਾਦੀਆਂ ਨੂੰ ਪ੍ਰਮੋਟ ਕਰੀ ਜਾ ਰਿਹਾ, ਅੰਦੋਲਨ ਅੱਤਵਾਦੀ ਪ੍ਰਮੋਟ ਕਰਿਆ ਜਾ ਰਿਹਾ ਉੱਥੇ, ਇਹ ਕੀ ਗੱਲਾਂ ਨੇ? ਸਿਮਰਜੀਤ ਸਿੰਘ ਮਹਾਨ ਦਾ ਕੀ ਮਤਲਬ ਉੱਥੇ ਬੰਦਿਆਂ ਨੂੰ ਬੈਠਣ ਦਾ? ਸਿਮਰਜੀਤ ਸਿੰਘ ਮਹਾਨ ਦੇ ਲੋਕ ਸਟੇਜ ਤੇ ਬੋਲਦੇ ਪਏ ਆ, ਇਹ ਬਿਲਕੁਲ ਗਲਤ ਗੱਲ ਆ। ਉੱਥੇ ਨਿਰੋਗ ਕਿਸਾਨ ਚਾਹੀਦਾ, ਉੱਥੇ ਨਿਰੋਗ ਕਿਸਾਨ ਚਾਹੀਦਾ ਉੱਥੇ, ਜੇ ਅੱਜ ਵੀ ਬਿੱਲ ਰੱਦ ਕਰਾਉਣੇ ਆ, ਨਿਰੋਗ ਕਿਸਾਨ ਅੱਗੇ ਆਵੇ ਤਾਂ ਬਿੱਲ ਰੱਦ ਹੋਣਗੇ। ਨਹੀਂ ਨਹੀਂ ਪ੍ਰਧਾਨ ਮੰਤਰੀ, ਤੁਸੀਂ ਕੁਛ ਬਗਾੜ ਸਕਦੇ, ਹੁਣ ਇਹ ਕਹਿ ਰਹੇ ਹੋ ਵੀ ਉੱਥੇ ਕਿਸਾਨ ਵੀ ਨਹੀਂ ਬੈਠੇ? ਨਹੀਂ, ਨਿਰੋਲ ਕਿਸਾਨ, ਨਿਰੋਲ ਕਿਸਾਨ ਬੈਠਣਾ ਚਾਹੀਦਾ, ਕਿਸਾਨ ਵੀ ਨਹੀਂ ਬੈਠੇ? ਨਹੀਂ ਨਹੀਂ, ਮੈਂ ਇਹ ਨਹੀਂ ਕਹਿ ਰਿਹਾ, ਮੈਂ ਨਿਰੋਲ ਕਿਸਾਨ ਅੱਗੇ ਆਉਣਾ ਚਾਹੀਦਾ, ਜਿਹੜੇ ਵਿਚਾਰੇ ਮਿਹਨਤੀ ਹੱਕਦਾਰ, ਜਿਹੜੇ ਵਿਚਾਰੇ 24 ਘੰਟੇ ਫਸਲ 'ਚ ਬਿਜੀ ਰਹਿੰਦੇ ਨੇ, ਕਦੇ ਬੀਜਣ 'ਚ ਕਦੇ ਵੱਢਣ 'ਚ ਰਹਿੰਦੇ ਨੇ, ਮੇਰੇ ਸਾਰੇ ਭਰਾ ਨੇ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਪਿਆ, ਜੇ ਅਸੀਂ ਅਪੀਲ ਕਰਨੀ ਆ, ਅਸੀਂ ਮਹਾਤਮਾ ਗਾਂਧੀ ਜੀ ਵਾਲੀ ਕਰਨੀ ਆ, ਅਸੀਂ ਲਾਈਨ ਅਪਣਾਉਣੀ ਆ ਬਈ, ਕੋਈ ਵੀ ਹੜਦੰਗ ਨਾ ਬਚਾਓ, ਵੀ ਬੇਨਤੀ ਕਰੋ ਸਾਡੇ ਕਾਲੇ ਕਾਨੂੰਨ ਰੱਦ ਕਰੋ, ਬਸ ਇਦੋਂ ਵੱਧ ਕੋਈ ਗੱਲ ਮੂੰਹੋਂ ਕੱਢਣੀ ਨਹੀਂ ਅਸੀਂ ਫਾਲਤੂ, ਵੀ ਸਾਡੇ ਕਾਲੇ ਕਾਨੂੰਨ ਰੱਦ ਕਰੋ, ਹੋਰ ਕੋਈ ਮੂੰਹੋਂ ਗੱਲ ਨਹੀਂ ਕਰਨੀ। ਮਨ ਸਾਹਿਬ ਵੈਸੇ ਗੱਲਾਂ ਤੁਸੀਂ ਆਪ ਹੀ ਮੈਨੂੰ ਲੱਗਦਾ ਥੋੜ੍ਹੇ ਕਨਫਿਊਜ਼ ਲੱਗ ਰਹੇ ਹੋ, ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ।